ਤੇ ਲੁਧਿਆਣਾ ਦੇ ਨਗਰ ਵਾਸੀਆਂ ਨੇ ਪੰਜਾਬ ਪੁਲਿਸ ਖਿਲਾਫ ਨਾਰੇਬਾਜ਼ੀ ਕੀਤੀ ਕਿਉਂਕਿ ਬੀਤੇ ਦਿਨੀ ਮੁਹੱਲੇ ਦੀਆਂ ਲੜਕੀਆਂ ਦੁਆਰਾ ਕੁਝ ਲੜਕੀਆਂ ਤੇ ਛੇੜਛਾੜ ਕਰਨ ਦੇ ਆਰੋਪ ਲਗਾਏ ਗਏ ਸਨ, ਜਿਸ ਤੋਂ ਬਾਅਦ ਪੰਜਾਬ ਪੁਲਿਸ ਨੇ ਕਾਰਵਾਈ ਕਰਦੇ ਹੋਏ ਕੁਝ ਲੜਕੀਆਂ ਨੂੰ ਪੁਲਿਸ ਹਿਰਾਸਤ ਵਿੱਚ ਵੀ ਲਿਆ ਸੀ, ਜਿਸ ਨੂੰ ਲੈ ਕੇ ਉਹਨਾਂ ਦੇ ਪਰਿਵਾਰਕ ਮੈਂਬਰ ਪੁਲਿਸ ਤੇ ਆਰੋਪ ਲਗਾ ਰਹੇ ਹਨ ਕਿ ਉਹਨਾਂ ਦੇ ਲੜਕੀਆਂ ਨਾਲ ਪੁਲਿਸ ਨਾਜਾਇਜ਼ ਮਾਰਕੁੱਟ ਕਰ ਰਹੀ ਹੈ, ਜਿਸ ਨੂੰ ਲੈ ਕੇ ਪਰਿਵਾਰ ਨੇ ਪੰਜਾਬ ਪੁਲਿਸ ਖਿਲਾਫ ਨਾਰੇਬਾਜ਼ੀ ਕੀਤੀ। ਪਰਿਵਾਰ ਦਾ ਕਹਿਣਾ ਹੈ ਕਿ ਲੜਕੀਆਂ ਦੁਆਰਾ ਲਗਾਏ ਗਏ ਸਾਰੇ ਆਰੋਪ ਬੇਬੁਨਿਆਦ ਹਨ ਤੇ ਉਹਨਾਂ ਦੇ ਲੜਕੀਆਂ ਨੇ ਕਿਸੇ ਵੀ ਲੜਕੀ ਨਾਲ ਕੋਈ ਛੇੜਛਾੜ ਨਹੀਂ ਕੀਤੀ। ਇਹ ਧਰਨਾ ਅਸੀਂ ਤਾਂ ਦਿੱਤਾ ਜੀ, ਇਹ ਸਾਡੇ ਮੁੱਲੇ ਦੋ ਮੁੰਡੇ ਚੱਕੇ ਇਹਨਾਂ ਨੇ ਤੇ ਸਾਡੇ ਮੁੱਲੇ 'ਚ ਦੋ ਕੁੜੀਆਂ ਹੈਗੀਆਂ ਗਲਤ ਡਾਂਸਰਾਂ ਨੇ ਜੋ ਕਿ ਗਲਤ ਕੰਮ ਕਰਦੀਆਂ ਨੇ ਤੇ ਉਹਨਾਂ ਨੇ ਦੋ ਨਜਾਇਜ਼ ਮੁੰਡਿਆਂ ਨੂੰ ਫਸਾਇਆ ਵਾ। ਇਹ ਨਹੀਂ ਪਤਾ ਉਹ ਕਿਉਂ ਫਸਾਇਆ, ਉਹਨਾਂ ਕੋਲ ਮੰਗ ਕਰਦੀਆਂ ਸੀ ਪੈਸੇ ਦੀਆਂ ਤੇ ਉਹਨਾਂ ਕੋਲ ਪੈਸੇ ਨਾ ਦੇਣ ਕਰਕੇ ਉਹਨਾਂ ਨੂੰ ਗਲਤ ਇਲਜ਼ਾਮ ਲਾ ਕੇ ਉਹਨਾਂ ਨੂੰ ਫਸਾਇਆ ਗਿਆ ਵਾ। ਤੇ ਅਸੀਂ ਇੱਥੇ ਅੱਜ ਤਾਂ ਇਕੱਠੇ ਹੋਏ ਹਾਂ, ਅੱਜ ਸਵੇਰੇ ਮੁੱਲੇ ਦਾ ਇੱਕ ਸਾਡੇ ਦਾ ਮੁੰਡਾ ਦਿਨੇਸ਼ ਨਾਂ ਦਾ ਮੁੰਡਾ, ਉਹਨੂੰ ਚੱਕ ਕੇ ਲੈ ਕੇ ਆਏ ਪੁਲਿਸ ਵਾਲੇ ਉੱਥੋਂ ਘਰੋਂ, ਕੋਲਰ ਤੋਂ ਪੜੀਸ ਦੇ ਲੈ ਕੇ ਆਏ ਆ, ਨੰਗੇ ਪੈਰੀ, ਨਾ ਉਹਨੂੰ ਚੱਪਲ ਪਾਣ ਦਿੱਤੀ। ਮੁੱਲੇ ਵਾਲਿਆਂ ਨੇ ਕਿਹਾ ਵੀ ਇਹਨੂੰ ਦੋ ਮਿੰਟ ਰੁਕੋ, ਚੱਪਲ ਤਾਂ ਮਾਰ ਦਿਓ। ਕਹਿੰਦੇ ਨਹੀਂ, ਅਸੀਂ ਥਾਣੇ ਜਾ ਕੇ ਚੱਪਲਾਂ ਪਵਾਵਾਂਗੇ। ਜੋ ਸਾਡੇ ਨਾਲ ਧੱਕਾ ਹੋ ਰਿਹਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸਾਡੇ ਮੁੱਲੇ ਤੋਂ ਪਰਸੋਂ ਚੌਥ ਦੇ ਸਾਡੇ ਤਿੰਨ ਦੋ ਮੁੰਡੇ ਚੱਕੇ ਹੋਏ ਆ, ਉਹਨਾਂ ਦੇ ਪਰਚੇ ਦਰਜ ਕੀਤੇ ਹੋਏ। ਸਾਡੇ ਮੁੱਲੇ 'ਚ ਕੁੜੀਆਂ ਰਹਿੰਦੀਆਂ ਹੈਗੀਆਂ, ਉਹ ਆਰਕੈਸਟਰਾ ਵਗੈਰਾ ਡਿਫਾਲਟਰ ਦੀਆਂ ਕੁੜੀਆਂ ਹੈਗੀਆਂ ਤੇ ਉਹ ਰਾਤ ਨੂੰ ਮੁੰਡੇ ਆ ਰਹੇ ਸੀਗੇ ਤੇ ਕੁੜੀਆਂ ਰਾਤ ਨੂੰ 11:30 ਵਜੇ ਦਰਿਆ ਤੋਂ ਘੁੰਮ ਰਹੀਆਂ ਸੀਗੀਆਂ ਤੇ ਇੱਕ ਮੁੰਡੇ ਦਾ ਮੋਬਾਈਲ ਗਿਰ ਗਿਆ। ਉਹ ਕਹਿੰਦੀ ਤੁਹਾਡਾ ਮੋਬਾਈਲ ਗਿਰ ਗਿਆ ਤੇ ਉਹ ਮੁੰਡੇ ਨੇ ਫੋਨ ਚੱਕਿਆ ਤੇ ਥੈਂਕ ਯੂ ਗਿਆ। ਉਹ ਕਹਿੰਦੀ ਤੂੰ ਮੈਨੂੰ ਗਲਤ ਬੋਲਿਆ, ਉਹਨਾਂ ਨੇ ਮੁੰਡਿਆਂ ਨੂੰ ਗਾਲਾਂ ਗੂਲਾਂ ਕੱਢੀਆਂ ਤੇ ਗਾਲਾਂ ਗੂਲਾਂ ਕੱਢ ਕੇ ਧਰੇ ਆ ਗਿਆ। ਉਹਦੇ ਬਾਅਦ ਇਹਨਾਂ ਨੇ ਆ ਕੇ ਪੀਸੀਆਰ ਵਾਲਿਆਂ ਨੂੰ ਫੋਨ ਕਰਤਾ, ਪੀਸੀਆਰ ਵਾਲਿਆਂ ਨੇ ਪੈਸੇ ਪੂਸੇ ਦਿੱਤੇ। ਰਕੇਸ਼ ਕੁਮਾਰ ਮੁਲਾਜ਼ਮ ਸੀਗਾ, ਉਹਨੇ ਬੜਾ ਦਾਰੂ ਪੀਤੀ ਸੀ, ਬੜਾ ਫੁੱਲ ਹੋਇਆ ਸੀ ਦਾਰੂ 'ਚੋਂ। ਉਹਨੇ ਆ ਕੇ ਕੁੜੀਆਂ ਨੇ ਦੱਸਿਆ ਵੀ ਆਹ ਬੈਠਾ ਮੁੰਡਾ, ਉਹਨੇ ਫੜਕਾ ਮੁੰਡੇ ਨਾਲ ਹੱਥੋਂ ਬਾਈ ਕੀਤੀ ਹੈ, ਉਹਦਾ ਕਾਲਰ ਖਿੱਚਿਆ ਤੇ ਡੰਡਾ ਮਾਰਿਆ। ਕਹਿੰਦਾ ਚਲੋ, ਦੂਜੇ ਮੁੰਡੇ ਨੂੰ ਉਹਦੇ ਭਰਾ ਨੇ ਕਿਹਾ ਵੀ ਅੰਕਲ ਇੱਦਾਂ ਨਾ ਕਰੋ, ਕੋਈ ਗੱਲ ਨਹੀਂ ਤੁਸੀਂ ਲੈ ਜਾਇਓ, ਤੁਸੀਂ ਗਲਤਾਂ ਸੁਣੋ ਸਾਡੀ। ਤੇ ਉਹ ਮੁੰਡਾ ਉਹਦੀ ਵੀਡੀਓ ਬਣਾਉਣ ਲੱਗਿਆ ਤੇ ਉਹਨੇ ਮੁੰਡੇ ਦਾ ਵੀ ਡੰਡਾ ਮਾਰਿਆ ਤੇ ਉਹਨੇ 'ਚ ਉਹ ਮੁੰਡੇ ਦੇ ਕੋਲ ਕੁੱਤਾ ਬੈਠਾ ਸੀਗਾ, ਕੁੱਤੇ ਦੇ ਡਰ ਕੇ ਮੁਲਾਜ਼ਮ ਪਿੱਛੇ ਹਟਿਆ, ਮੁਲਾਜ਼ਮ ਦੀ ਪਿੱਛੇ ਪੱਗ ਗਿਰ ਗਈ। ਉਹ ਭਾਈ ਸਾਹਿਬ ਕੋਲ ਖੜੇ ਸੀ, ਉਹਨਾਂ ਨੇ ਪੱਗ ਫੜ ਲਈ ਤੇ ਉਹਨਾਂ ਨੇ ਐਲੀਗੇਸ਼ਨ ਲਾਤਾ ਵੀ ਸਾਨੂੰ ਇਹਨਾਂ ਨੇ ਕੁੱਟਿਆ ਤੇ ਸਾਡੀ ਪੱਗ ਲਾਤੀ ਤੇ ਸਾਡੇ ਮੁੰਡੇ ਪਰਸੋਂ ਤੋਂ ਨਜਾਇਜ਼ ਹੈ, ਉਹਨਾਂ ਦੀ ਬਹੁਤ ਕੁੱਟਮਾਰ ਹੋਈ ਹੈ। ਕਿੰਨੇ ਵਜੇ ਦਾ ਵਾਕਿਆ ਸੀ ਰਾਤ? 11:30 ਵਜੇ ਦਾ ਜੀ। ਕੁਝ ਪੁਲਿਸ ਨੇ ਮੁਲਾਜ਼ਮ ਨੇ ਕੋਈ ਸ਼ਰਾਬ ਸ਼ਰੂਬ ਵੀ ਪੀਤੀ ਸੀ? ਹਾਂਜੀ, ਸ਼ਰਾਬ ਪੀਤੀ ਸੀ। ਪੂਰਾ ਮੁੱਲਾ ਧਰਨਾ ਲਾਇਆ, ਪੂਰੇ ਮੁੱਲੇ ਨੇ ਅਸੀਂ ਧਰਨਾ ਲਾਇਆ। ਸਿਵਲ ਹਸਪੀਟਲ ਵਿੱਚ ਕੱਲ ਪੂਰਾ ਮੁੱਲਾ ਗਿਆ ਸੀਗਾ, ਉੱਥੇ ਮੁੰਡੇ ਆਏ ਸੀਗੇ, ਕਹਿੰਦੇ ਮੁੰਡੇ ਦਾ ਮੈਡੀਕਲ ਆਣਾ। ਕੋਈ ਮੈਡੀਕਲ ਨਹੀਂ ਹੋਇਆ, ਇੱਕ ਮੁੰਡੇ ਦੇ ਉਹ ਸਕਰੂ ਪਏ ਹੈਗੇ ਤੇ ਉਹਦੇ ਤੁਰ ਨਹੀਂ ਹੁੰਦਾ, ਉਹਦੇ ਸਕਰੂ ਇਹਨਾਂ ਨੇ ਮਾਰ ਮਾਰ ਕੇ ਤੋੜ ਦਿੱਤੇ ਆ। ਇਹ ਜੀ ਪਰਸੋਂ ਪੀਸੀਏ ਕੰਟਰੋਲ ਸਿਟੀ ਰੂਮ ਤੋਂ ਫੋਨ ਗਿਆ ਸੀਗਾ ਅਤੇ ਵੀ ਕੁਝ ਲੜਕੇ ਜਿਹੜੇ ਲੜਕੀਆਂ ਨੂੰ ਛੇੜ ਰਹੇ ਆ ਅਤੇ PCR ਮੌਕੇ 'ਤੇ ਪਹੁੰਚਿਆ ਅਤੇ ਮੈਂ ਇੱਥੇ ਡਿਊਟੀ ਅਫਸਰ ਸੀ ਥਾਣੇ, ਮੈਂ ਉੱਥੇ ਪਹੁੰਚ ਗਿਆ ਵਾਂ ਮੌਕੇ 'ਤੇ, ਮੈਂ ਵੀ ਪਹੁੰਚਿਆ ਅਤੇ ਉਹਦੇ 'ਤੇ PCR ਦੀਆਂ ਪੱਗਾਂ ਵੀ ਲਾ ਦਿੱਤੀਆਂ, ਇਹਨਾਂ ਉਹ ਗੁੰਡਾਗਰਦੀ ਕੀਤੀ ਅਤੇ ਵਰਦੀ ਪਾੜ ਛੱਡੀ ਅਤੇ ਇਹ ਅਸੀਂ ਫਿਰ ਮੁਕੱਦਮਾ ਦਰਜ ਕੀਤਾ ਜੀ 83 ਨੰਬਰ 353-332-186-34 IBC। ਉਸ ਤੋਂ ਬਾਅਦ ਫਿਰ ਲੜਕੀਆਂ ਆ ਗਈਆਂ, ਲੜਕੀਆਂ ਨੇ ਇਹ ਆਖਿਆ ਵੀ ਸਾਡਾ ਮੁਕੱਦਮਾ ਵੀ ਦਰਜ ਹੋਣਾ ਚਾਹੀਦਾ, ਸਾਨੂੰ ਛੇੜਿਆ। ਫਿਰ ਮੁਕੱਦਮਾ ਨੰਬਰ 84/23-5-19 ਨੂੰ 354-2-94-5-6-34 IBC ਉਹਨਾਂ ਦੇ ਬਿਆਨਾਂ 'ਤੇ ਅਸੀਂ ਮੁਕੱਦਮਾ ਦਰਜ ਕਰ ਲਿਆ। ਹੁਣ 3 ਤੋਂ 4 ਬੰਦੇ ਲੜਕੇ ਹੀ
ਜੋ ਇਹ ਕੰਮ ਲੜਕੀਆਂ ਨੂੰ ਛੇੜ ਰਹੇ ਸੀ। ਅਜੇ 5 ਮਿੰਟ ਹੀ ਹੋਏ ਉਹਨਾਂ ਨੂੰ ਲਿਆਉਂਦਿਆਂ ਨੂੰ, 10 ਮਿੰਟ ਹੋ ਗਏ ਹੋਣਗੇ ਵੱਧ ਤੋਂ ਵੱਧ, 10 ਮਿੰਟ ਹੋਏ ਆ ਅਤੇ ਇਹਨਾਂ ਆਣ ਕੇ ਅਤੇ ਥਾਣੇ ਰੌਲਾ ਪਾ ਦਿੱਤਾ। ਇਹ ਇਹੀ ਲਾ ਰਹੇ ਆ ਨਾ, ਇਹ ਗੰਭੀਰ ਰੂਪ PCR 'ਤੇ ਲਾ ਰਹੇ ਆ, ਪਰ ਮੈਂ ਜਿਹਦੇ ਜਿਹੜੀ ਪਬਲਿਕ ਉੱਥੇ ਇਕੱਠੀ ਹੋਈ ਸੀਗੀ ਉਹਨਾਂ ਨੇ ਵੀ ਇਹੀ ਦੋਸ਼ ਲਾਇਆ ਸੀ ਕਿ PCR ਨੇ ਸ਼ਰਾਬ ਪੀਤੀ ਆ। ਮੈਂ ਹਾਂ ਹਾਂ ਬਿਲਕੁਲ ਮੈਡੀਕਲ ਹੋਇਆ, ਆਪਣੇ PCR ਦਾ ਵੀ ਮੈਡੀਕਲ ਹੋਇਆ ਜੀ।